ਕਈ ਵਾਰੀ ਪਤਾ ਨਹੀਂ ਹੁੰਦਾ ਅਨਪਲੈਨਡ ਪ੍ਰੈਗਨੈਂਸੀ ਹੋ ਜਾਂਦੀ ਹੈ ਐਂਡ ਦੈਨ ਯੂ ਫੀਲ ਕਿ ਇਹ ਕਿਉਂ ਹੋ ਗਿਆ 40% ਜਿਹੜੀ ਪ੍ਰੈਗਨੈਂਸੀਜ਼ ਅਸੀਂ ਦੇਖਦੇ ਹਾਂ ਕਲੀਨਿਕ ਦੇ ਵਿੱਚ ਚਾਹੁੰਦੇ ਨਹੀਂ ਸੀਗੇ ਫੈਸਲਾ ਕਰਨਾ ਹੁਣ ਬੱਚਾ ਰੱਖੀਏ ਨਹੀਂ ਰੱਖੀਏ ਕਿਉਂਕਿ ਬੱਚੇ ਹੁਣ ਸਾਨੂੰ ਪਤਾ ਇੱਕ ਤਾਂ ਬਹੁਤ ਮਹਿੰਗੇ ਆ ਜਿਹੜੀ ਉਹ ਸਾਈਕਲ ਆਫ ਪਾਵਰਟੀ ਹੁੰਦੀ ਹੈ ਜੇ ਅਸੀਂ ਕੰਟਰਸੈਪਟਿਵ ਨਾਲ ਬ੍ਰੇਕ ਕਰ ਸਕਦੇ ਉਹ ਸਭ ਤੋਂ ਵਧੀਆ ਕਿਉਂਕਿ ਜਿਹੜੇ ਫਿਰ ਬੱਚੇ ਆਉਂਦੇ ਆ ਉਹ ਸੋਚ ਕੇ ਆਏ ਆ ਕਈ ਜਣੇ ਆਪਣੇ ਫੀਮੇਲਸ ਐਗਸ ਫਰੀਜ਼ ਕਰਾਉਣਾ ਚਾਹੁੰਦੇ ਆ ਜਨਾਨੀ ਸੋਚਦੀ ਆ ਹਾਂ ਮੈਂ ਬੱਚੇ ਬਣਾਉਣੇ ਆ but I'm not ready right now but if somebody wants to freeze their eggs and hold them because we know age ਦੇ ਹਿਸਾਬ ਨਾਲ ਜਿਹੜੇ ਅੰਡੇ ਹੈਗੇ ਉਹ ਥੋੜੇ ਕੱਟ ਜਾਂਦੇ ਔਰ ਜਿਹੜੇ ਵਧੀਆ ਨਹੀਂ ਹੈਗੇ ਉਹ ਰਹਿ ਜਾਂਦੇ ਕਈ ਵਾਰੀ ਇੱਕ ਬੱਚਾ ਕਰ ਲਿਆ ਫਿਰ ਸਾਨੂੰ ਪੌਜ਼ ਚਾਹੀਦਾ ਹੁੰਦਾ ਜੇ ਕੋਈ ਜਨਾਨੀ ਕਹਿੰਦੀ ਹੈ ਮੈਂ ਕਾਫੀ ਸਾਲ ਵਾਸਤੇ ਪ੍ਰੈਗਨੈਂਸੀ ਨਹੀਂ ਚਾਹੁੰਦੀ then you should really think about long acting forms of contraception ਇੱਕ ਤਾਂ ਹੈਗਾ ਜਿਹੜਾ ਕਾਪਰ IUD ਹੈਗਾ ਦੂਜਾ ਹੈਗਾ ਜਿਹੜੀ ਦਵਾਈ ਦੇ ਨਾਲ IUD ਹੈਗਾ and the third one subdermal implant ਨਿੱਕਾ ਜਿਹਾ ਡੱਕਾ ਹੈਗਾ and ਉਹ skin ਦੇ ਥੱਲੇ ਪਾ ਦਿੰਦੇ ਆ ये पूछना था कि मैंने 2 साल हो गया IUD रखवाई हुई है ना जी तो उससे मेरा वेट जो है बहुत ज़्यादा गेन हो रहा है ਜਿਹੜੇ ਅਸੀਂ ਕਹਿੰਦੇ ਆ weight gain sometimes it's not directly related to the IUD ਸ਼ਾਇਦ ਹੋਰ ਕੋਈ ਫੈਕਟਰਸ ਸ਼ਾਇਦ ਹੋਣਗੇ ਕਿੰਨੀ ਕੁ ਦੇਰ ਲਈ ਮਰੈਨਾ ਜਿਹੜੀ ਆ ਉਹ ਗੁੱਡ ਆ ਵੀ ਕਿੰਨੇ ਕੁ ਸਾਲ ਕਢਾ ਜੂਗੀ ਜੇ ਮਰੈਨਾ IUD ਹੈਗਾ and it's in good position it does protect pregnancy up to 8 years ਆਪਣੇ ਕੈਨੇਡਾ ਦੇ ਨੰਬਰਸ ਕੁਝ ਦੱਸੇ ਗਏ ਸਟੈਟਸ ਕੈਨੇਡਾ ਵੱਲੋਂ ਕਿ ਸਾਡੇ ਫਰਟੀਲਿਟੀ ਰੇਟ ਜਿਹੜਾ ਹੈ ਉਹ ਪਹਿਲਾਂ ਦੇ ਮੁਕਾਬਲੇ ਬਹੁਤ ਘਟ ਗਿਆ ਹੁਣ ਆਉਂਦੇ ਆ ਆਪਣੇ ਪ੍ਰੋਵਿੰਸ ਐਲਬਰਟਾ ਵਾਲੇ ਪਾਸੇ ਕਿ ਫਸਟ ਟਾਈਮ ਮਦਰਸ ਜਿਹੜੀਆਂ ਨੇ ਜਿਨ੍ਹਾਂ ਨੇ ਕੁੜੀਆਂ ਨੇ ਪਹਿਲੀ ਵਾਰ ਮਾਂ ਬਣਨਾ ਆ ਉਹ ਮਾਂ ਬਣਨ ਦੀ ਆਪਣੀ ਉਮਰ ਜਿਹੜੀ ਹੈ ਉਹ ਅਗਾਂਹ ਲੈ ਕੇ ਜਾ ਰਹੀਆਂ ਕਹਿਣ ਦਾ ਭਾਵ ਆ ਕਿ ਉਹ ਆਪਣੇ ਬੱਚੇ ਵਾਸਤੇ ਚੂਜ਼ ਕਰਦੀਆਂ ਨੇ ਕਿ ਅਸੀਂ ਹਜੇ ਬੱਚਾ ਨਹੀਂ ਚਾਹੁੰਦੇ ਇਹ ਹਸਬੈਂਡ ਐਂਡ ਵਾਈਫ ਜਾਂ ਦੋਵੇਂ ਪਾਰਟਨਰਸ ਦਾ ਡਿਸੀਜਨ ਹੋ ਸਕਦਾ ਆ ਕਿ ਅਸੀਂ ਲੇਟਰ ਸਟੇਜ ਦੇ ਵਿੱਚ ਜਾਂ ਲੇਟਰ ਏਜ ਦੇ ਵਿੱਚ ਜਾ ਕੇ ਬੱਚਾ ਕਰਨਾ ਚਾਹੁੰਦੇ ਹਾਂ ਅਤੇ ਜਿਹਦੇ ਕਰਕੇ ਅਲਬਰਟਾ ਦੇਖ ਰਿਹਾ ਆ ਕਿ ਇਨਕਰੀਜ਼ ਇਨ ਏਜ ਹੁੰਦੀ ਜਾ ਰਹੀ ਹੈ ਯੂਨੀਵਰਸਿਟੀ ਆਫ ਕੈਲਗਰੀ ਵਾਲਿਆਂ ਨੇ ਇਹਦੇ ਸੰਬੰਧ ਵਿੱਚ ਕੁਝ ਆંકੜੇ ਵੀ ਸਾਂਝੇ ਕੀਤੇ ਆ ਰਿਸਰਚਰਸ ਵਿਦ ਦ ਸਕੂਲ ਆਫ ਪਬਲਿਕ ਪਾਲਿਸੀ ਉਹਨਾਂ ਨੇ ਐਨਾਲਾਈਜ਼ ਕੀਤਾ ਹੈ ਹਿਸਟੋਰੀਕਲ ਡੇਟਾ ਕਿ ਕੈਨੇਡੀਅਨ ਪ੍ਰੋਵਿੰਸਿਸ ਦੇ ਵਿੱਚ ਕਿਵੇਂ ਓਲਡਰ ਏਜ ਦੇ ਵਿੱਚ ਜਾ ਕੇ ਔਰਤਾਂ ਮਾਂ ਬਣ ਰਹੀਆਂ ਨੇ ਔਰ ਇਸ ਸੰਬੰਧ ਦੇ ਵਿੱਚ ਜਦੋਂ ਅਸੀਂ ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਕਿ ਸਾਡੇ ਕੋਲ ਸੁਵਿਧਾਵਾਂ ਉਪਲਬਧ ਨੇ ਅਜਿਹੀਆਂ ਕਿਹੜੇ ਚੇਂਜਸ ਨੇ ਕਿਹੜਾ ਸੋਸ਼ੋਲੋਜੀਕਲ ਲੈਵਲ ਦੇ ਉੱਤੇ ਅਜਿਹਾ ਬਦਲਾਅ ਆਇਆ ਹੈ ਜਿਹਦੇ ਕਰਕੇ ਅਜਿਹੇ ਫੈਸਲੇ ਲਏ ਜਾ ਰਹੇ ਨੇ ਔਰ ਕਿਸ ਤਰ੍ਹਾਂ ਇਹ ਸਾਡੀ ਸੁਸਾਇਟੀ ਨੂੰ ਵੀ ਇੰਪੈਕਟ ਕਰਦਾ ਐਂਡ ਇਫ ਵੀ ਸੇ ਕਿ ਹਾਂਜੀ ਇਹ ਕਪਲਸ ਦਾ ਹੱਕ ਹੈ ਉਹ ਆਪਣੀ ਮਰਜ਼ੀ ਦੇ ਨਾਲ ਆਪਣੇ ਵਾਸਤੇ ਕਦੋਂ ਉਹ ਬੱਚਾ ਚਾਹੁੰਦੇ ਨੇ ਕਦੋਂ ਚਾਈਲਡ ਬੀਅਰਿੰਗ ਵਾਸਤੇ ਉਹ ਤਿਆਰ ਆਪਣੇ ਆਪ ਨੂੰ ਸਮਝਦੇ ਨੇ ਅਤੇ ਉਹਨਾਂ ਦਾ ਨਿੱਜੀ ਮਾਮਲਾ ਹੈ ਤਾਂ ਫਿਰ ਉਹਦੇ ਵਾਸਤੇ ਕਿਹੋ ਜਿਹੀਆਂ ਫੈਸਿਲਿਟੀਜ਼ ਸਾਡੇ ਕੋਲ ਉਪਲਬਧ ਨੇ ਆਈ ਮੀਨ ਟੂ ਸੇ ਕਿ ਕੌਨਟਰਾਸੈਪਟਿਵਸ ਵਗੈਰਾ ਅਤੇ ਇਹਦੇ ਬਾਰੇ ਗੱਲਬਾਤ ਕਰਨ ਲਈ ਸਾਡੇ ਨਾਲ ਅੱਜ ਸ਼ਾਮਲ ਹੋਣ ਜਾ ਰਹੇ ਨੇ ਡਾਕਟਰ ਰੁਪਿੰਦਰ ਤੂਰ ਇਹਨਾਂ ਦਾ ਵੂਮਨਸ ਕਲੀਨਿਕ ਹੈ ਆਪਣੇ ਇੱਥੇ ਔਰ ਬਹੁਤ ਹੀ ਅੱਛੇ ਤਰੀਕੇ ਨਾਲ ਇਹ ਐਡਵੋਕੇਟ ਕਰਦੇ ਆਏ ਨੇ ਫॉर ਆਲ ਦ ਵੂਮਨ ਆਊਟ ਦੇਅਰ ਕਿ ਉਹਨਾਂ ਨੂੰ ਕੌਨਟਰਾਸੈਪਟਿਵਸ ਜਿਹੜੇ ਆ ਉਹ ਉਪਲਬਧ ਹੋਣ ਅਤੇ ਉਹ ਕਵਰਡ ਹੋਣ Dr. Toor is with me in the studio. Welcome. Good afternoon. Thank you. Happy to be here. Congratulations first of all. ਇੱਕ ਜਿੱਤ ਤਾਂ ਹਾਸਲ ਹੋਈ ਆ ਫੈਡਰਲ ਸਰਕਾਰ ਨੇ ਕਿਹਾ ਕਿ ਵੀ ਅਸੀਂ ਕੌਨਟਰਾਸੈਪਟਿਵਸ ਕਵਰ ਕਰਾਂਗੇ ਹਾਂਜੀ ਐਂਡ 2 ਹਫ਼ਤੇ ਪਹਿਲਾਂ ਜਿਹੜੇ ਸੈਨੇਟ ਦੇ ਵਿੱਚ ਜਿਹੜਾ ਸੈਕੰਡ ਵੋਟ ਉਹ ਵੀ ਹੋ ਗਿਆ ਸੀਗਾ ਸੋ ਹੁਣ ਪੂਰਾ ਲੈਜਿਸਲੇਸ਼ਨ ਲਾਅ ਬਣ ਗਈ ਕੈਨੇਡਾ ਦੇ ਵਿੱਚ ਐਂਡ ਪ੍ਰੋਵਿੰਸ ਵਾਈਡ ਆਪਾਂ ਹੌਲੀ ਹੌਲੀ ਦੇਖਾਂਗੇ ਚੇਂਜਸ ਹਾਂਜੀ ਉਹ BC ਤਾਂ ਉਹਨਾਂ ਨੇ ਪਹਿਲਾਂ ਕਹਿਤਾ ਸੀ ਸਾਈਨ ਕਰ ਲਾਂਗੇ ਮੈਨੀਟੋਬਾ ਉਹਨਾਂ ਨੇ ਵੀ ਅਕਤੂਬਰ 1 ਦੇ ਵਿੱਚ ਸ਼ੁਰੂ ਕਰ ਲਿਆ ਐਂਡ ਹੁਣ ਉਹ ਫੈਡਰਲ ਗਵਰਨਮੈਂਟ ਕਹਿੰਦੇ ਹੌਲੀ ਹੌਲੀ ਸਾਰੇ ਪ੍ਰੋਵਿੰਸਿਸ spring tak sign on ho jange is plan now. You feel happy for this? Yes, it's a important legacy for women in this country, right? Jada access to contraception hove paisyan de muqabat you know they should get it regardless jada if they can afford it or not just by being citizens of this country. ਤੁਹਾਡੀ ਬਹੁਤ ਮਿਹਨਤ ਹੈ ਇਹਦੇ ਵਾਸਤੇ ਹਾਂਜੀ ਮੈਂ ਹੀ ਸ਼ੁਰੂ ਕੀਤਾ ਸੀ ਮੈਂ ਕਿਹਾ ਮੈਂ ਦੇਖਦੀ ਸੀ ਹੈ ਨਾ ਜਨਾਨੀਆਂ ਆਉਂਦੀਆਂ ਸੀਗੀਆਂ ਕਈ ਵਾਰੀ ਯੰਗ ਗਰਲਸ ਆਉਂਦੀਆਂ ਸੀਗੀਆਂ ਪੈਸੇ ਨਹੀਂ ਸੀਗੇ ਐਂਡ ਫਿਰ ਜਿਹੜੀ ਉਹ ਸਾਈਕਲ ਆਫ ਪਾਵਰਟੀ ਉਹ ਚੱਲਦੀ ਰਹਿੰਦੀ ਸੀ ਜਦੋਂ ਫਿਰ ਬੱਚੇ ਹੋ ਜਾਂਦੇ ਜੋ ਅਸੀਂ ਨਹੀਂ ਚਾਹੁੰਦੇ ਬਿਕਾਜ਼ ਬੱਚੇ ਹੁਣ ਸਾਨੂੰ ਪਤਾ ਇੱਕ ਤਾਂ ਬਹੁਤ ਮਹਿੰਗੇ ਆ ਪੁਰਾਣੇ ਆ ਸਾਰਾ ਕੁਛ ਕਰਨਾ ਐਂਡ ਜਿਹੜੀ ਉਹ ਸਾਈਕਲ ਆਫ ਪਾਵਰਟੀ ਹੁੰਦੀ ਹੈ ਜੇ ਅਸੀਂ ਕੰਟਰਸੈਪਟਿਵ ਨਾਲ ਬ੍ਰੇਕ ਕਰ ਸਕਦੇ ਉਹ ਸਭ ਤੋਂ ਵਧੀਆ ਹੁੰਦਾ ਓਕੇ ਸੋ ਹੁਣ ਜਿਹੜੇ ਟ੍ਰੈਂਡਸ ਸਾਨੂੰ ਵੇਖਣ ਨੂੰ ਮਿਲ ਰਿਹਾ ਵੈਦਰ ਅਸੀਂ ਓਵਰਆਲ ਕੈਨੇਡਾ ਦੀ ਗੱਲ ਕਰੀਏ ਜਾਂ ਐਲਬਰਟਾ ਦੀ ਗੱਲ ਕਰੀਏ ਏਜ ਜਿਹੜੀ ਆ ਉਹ ਲੇਟਰ ਲੈ ਕੇ ਜਾ ਰਿਹਾ ਕਿ ਓਕੇ ਆਪਾਂ ਜੇ ਪਹਿਲਾਂ 22-23 ਸਾਲ ਦੀ ਉਮਰ 'ਚ ਕਰਦੇ ਸੀ ਹੁਣ ਆਪਾਂ 29-30 ਸਾਲ ਤੋਂ ਬਾਅਦ ਬੱਚਾ ਚਾਹੁੰਦੇ ਹਾਂ ਹਾਊ ਡੂ ਯੂ ਸੀ ਦਿਸ
ਇਹਦੇ ਵਿੱਚ ਥੋੜੇ ਜਿਹੇ ਜਿਹੜੇ ਫੈਕਟਰਸ ਹੈਗੇ ਆ ਸੋ ਜੇ ਅਸੀਂ ਦੇਖਦੇ ਹਾਂ ਬਰਥ ਕੰਟਰੋਲ ਦੇ ਬਗੈਰ ਹੈ ਨਾ ਜਨਾਨੀਆਂ ਨੂੰ ਜੇ ਤੁਸੀਂ ਜਮਾ ਨਹੀਂ ਕੁਛ ਮਿਲਦਾ ਤੁਹਾਨੂੰ 10 ਤੋਂ 15 ਪ੍ਰੈਗਨੈਂਸੀਜ਼ ਹੋ ਜਾਣੀਆਂ ਆਪਦੀ ਜ਼ਿੰਦਗੀ ਦੇ ਵਿੱਚ ਤੁਸੀਂ ਸੋਚੋ ਜਿਹੜੇ ਸਾਡੀ ਪਹਿਲਾਂ ਜਨਰੇਸ਼ਨ ਸੀਗੇ ਜਿਹੜੀ ਮਦਰਸ ਗ੍ਰੈਂਡ ਮਦਰਸ ਉਹਨਾਂ ਦੇ ਦੇਖੋ ਹੈ ਨਾ ਕਈ ਵਾਰੀ 8-10 ਬੱਚੇ ਹੁੰਦੇ ਸੀ ਉਸ ਟਾਈਮ ਤੇ ਬਿਕਾਜ਼ ਉਹ ਕੰਟਰਸੈਪਸ਼ਨ ਨਹੀਂ ਮਿਲਦੀ ਸੀਗੀ ਐਂਡ ਸੋ ਇੱਕ ਤਾਂ ਜਿੱਦਾਂ 1960s ਦੇ ਵਿੱਚ ਬਰਥ ਕੰਟਰੋਲ ਪਿਲ ਅਵੇਲੇਬਲ ਹੋ ਗਿਆ ਸੀਗਾ ਐਂਡ ਉਸ ਤੋਂ ਪਹਿਲਾਂ ਜਿਹੜੇ ਮੈਥਡ ਸੀਗੇ ਕੰਟਰਸੈਪਸ਼ਨ ਵਾਸਤੇ ਕਈ ਤਾਂ ਚੰਗੀ ਤਰ੍ਹਾਂ ਕੰਮ ਨਹੀਂ ਕਰਦੇ ਸੀ ਕਈ ਤਾਂ ਸੇਫ ਨਹੀਂ ਸੀਗੇ ਐਂਡ ਸੋ ਜਦੋਂ ਬਰਥ ਕੰਟਰੋਲ ਪਿਲ ਆਇਆ ਸੀਗਾ 1960s ਉਸ ਟਾਈਮ ਦੇ ਵਿੱਚ ਇਹ ਬਹੁਤ ਵਧੀਆ ਚੀਜ਼ ਸੀਗੀ ਬਿਕਾਜ਼ ਉਸ ਟਾਈਮ ਤੇ ਪਹਿਲਾਂ ਜਿਹੜੀ ਚੀਜ਼ਾਂ ਸੀ ਵਧੀਆ ਨਹੀਂ ਸੀਗੀਆਂ ਜਦੋਂ ਫਿਰ ਜਨਾਨੀਆਂ ਨੂੰ ਉਹ ਮਿਲ ਗਿਆ ਫਿਰ ਉਹ ਆਪਦੀ ਜ਼ਿੰਦਗੀ ਵਾਸਤੇ ਥੋੜ੍ਹੇ ਜਿਹੜੇ ਡਰੀਮਸ ਹੈਗੇ ਆ ਉਹ ਸੋਚਣ ਲੱਗ ਪਏ ਮੈਂ ਹੁਣ ਜੇ ਮੈਂ ਹੁਣ ਕੰਟਰੋਲ ਕਰ ਸਕਦੀ ਮੇਰੇ ਬੱਚੇ ਕਿੰਨੇ ਹੁੰਦੇ ਆ ਕਿਦੋਂ ਹੁੰਦੇ ਆ ਮੈਂ ਹੋਰ ਕੀ ਗੱਲਾਂ ਸੋਚ ਸਕਦੀ ਹਾਂ ਐਂਡ ਦੈਟਸ ਵੈਨ ਜਨਾਨੀਆਂ ਸੋਚੋ ਪੜ੍ਹਾਈ 'ਚ ਲੱਗ ਪਏ ਸੀਗੇ went to college universities workforce 'ਚ ਆ ਗਏ ਸੀਗੇ ਫਿਰ ਅਸੀਂ ਇੱਦਾਂ ਨਹੀਂ ਕਹਿੰਦੇ ਜਿਹੜੀ motherhood is not important for women but it's not the only thing so ਕਈ ਵਾਰੀ ਚਾਹੁੰਦੇ ਮੈਂ ਮਾਂ ਵੀ ਬਣਨਾ ਪਰ ਮੈਂ ਥੋੜ੍ਹੀ ਜਿਹੀ ਆਪਦੀ ਕਰੀਅਰ ਵੀ ਬਣਾਉਣੀ ਹੈ ਔਰ ਮੈਂ ਆਹ ਚੀਜ਼ਾਂ ਪੜ੍ਹਨੀਆਂ ਔਰ ਮੈਂ ਚੀਜ਼ਾਂ ਕਰਨੀ ਮੈਂ ਆਪਦੀ ਜ਼ਿੰਦਗੀ ਦੇ ਵਿੱਚ ਬਿਕਾਜ਼ ਜਿਹੜੇ ਫਿਰ ਬੱਚੇ ਆਉਂਦੇ ਆ ਉਹ ਸੋਚ ਕੇ ਆਏ ਆ ਹੈ ਨਾ ਜਿਹੜੇ ਮਾਂ ਪਿਓ ਨੇ ਸੋਚਿਆ ਸੀ ਸਾਡੇ ਕੋਲ ਟਾਈਮ ਹੈਗਾ ਪੈਸੇ ਹੈਗੇ ਅਸੀਂ ਹੁਣ ਚਾਹੁੰਦੇ ਆ ਹੁਣ ਸਾਡਾ ਬੱਚਾ ਹੋਵੇ ਨੇ ਸੋਸਾਇਟੀ ਦੇ ਵਿੱਚ ਇਸ ਤਰ੍ਹਾਂ ਦੀ ਚੇਂਜਸ ਜਿਹੜੀਆਂ ਉਹ ਆਈਆਂ ਨੇ ਜਿੱਥੇ ਕਿ ਕੰਟਰਸੈਪਟਿਵਸ ਦੇ ਯੂਜ਼ ਨਾਲ ਅ ਕਪਲ ਕੈਨ ਪਲਾਨ ਦੇਅਰ ਫੈਮਿਲੀ ਸੋ ਉਹ ਕੰਟਰਸੈਪਸ਼ਨ ਨੇ ਬਹੁਤ ਸਾਰੀ ਹੈਲਪ ਕੀਤੀ ਵੀ ਜੇ ਮੈਂ ਕਹਾਂ ਗਰਭ ਨਿਰੋਧਕ ਚਾਹੇ ਉਹ ਦਵਾਈਆਂ ਨੇ ਚਾਹੇ ਹੋਰ ਤਰੀਕੇ ਨੇ ਤੁਸੀਂ ਜਿਵੇਂ ਦੱਸਿਆ ਕਿ ਜਦੋਂ ਨਹੀਂ ਅਵੇਲੇਬਲ ਹੁੰਦੇ ਸੀ ਤੇ ਪਿੱਛੇ ਦੇ ਪਿੱਛੇ ਨਿਆਣੇ ਹੋਈ ਜਾਣੇ ਹੈ ਨਾ ਪਰ ਹੁਣ ਜਦੋਂ ਇਹ ਅਵੇਲੇਬਿਲਿਟੀ ਹੈ ਐਕਸੈਸ ਹੈ ਇਸ ਸੰਬੰਧ ਦੇ ਵਿੱਚ ਜਦੋਂ ਤੁਸੀਂ ਵੇਖੋ ਤੇ ਕਿਵੇਂ ਉਹ ਕੰਟਰੋਲ ਕਰ ਸਕਦੇ ਆ ਸੋ ਅਸੀਂ ਇਹ ਗੱਲ ਕਰਾਂਗੇ ਪਰ ਪਹਿਲਾਂ ਮੈਂ ਇਹੀ ਕਹਿਣਾ ਸੀਗਾ ਇੱਕ ਤਾਂ ਮੈਂ ਕਿਹਾ ਸੀ ਜਿਹੜਾ ਸਾਇੰਸ ਜਿਹੜਾ ਬਰਥ ਕੰਟਰੋਲ ਪਿਲ ਆਇਆ ਸੀਗਾ ਜਿਹੜੀ ਦੂਜਾ ਚੀਜ਼ ਸੀ ਅਸੀਂ ਹੁਣੇ ਗੱਲ ਕਰਦੇ ਸੀ ਫॉर ਲੈਜਿਸਲੇਸ਼ਨ ਐਂਡ ਲਾਜ਼ ਐਂਡ ਸੋ ਇਨ ਕੈਨੇਡਾ ਜਿਹੜਾ ਬਰਥ ਕੰਟਰੋਲ ਸੀਗਾ it was illegal in Canada up until 1969 ਸੋ ਜਿਹੜੀ ਅਸੀਂ ਇਹ ਹੁਣ ਅਸੀਂ ਓਪਨਲੀ ਗੱਲ ਕਰਦੇ ਹਾਂ ਉਸ ਟਾਈਮ ਤੇ ਇਹ ਗੱਲ ਨਹੀਂ ਕਰ ਸਕਦੇ ਸੋ ਨਾ ਗੱਲ ਕਰ ਸਕਦੇ ਸੀ ਨਾ ਕੋਈ ਡਾਕਟਰ ਦੇ ਸਕਦਾ ਸੀਗਾ ਬਰਥ ਕੰਟਰੋਲ ਕਿਸੇ ਨੂੰ ਐਂਡ ਜੇ ਕੀਤਾ ਵੀ ਸੀਗਾ ਫਿਰ ਦੈਨ 2 ਸਾਲ ਜੇਲ੍ਹ ਦੇ ਵਿੱਚ ਆਉਣਾ ਪੈਂਦਾ ਸੀਗਾ ਸੋ ਜਿਹੜੀ ਆਹ ਡਿਸਕਸ਼ਨ ਅਸੀਂ ਕਰਦੇ ਹਾਂ this is only something maybe in the last 50 years ਅਸੀਂ ਓਪਨਲੀ ਡਿਸਕਸ ਕਰ ਸਕਦੇ ਹਾਂ ਐਂਡ ਅਸੀਂ ਕਹਿ ਸਕਦੇ ਹਾਂ ਇਹ ਬਹੁਤ ਜ਼ਰੂਰੀ ਗੱਲ ਹੁੰਦੀ ਹੈ ਸੋਸਾਇਟੀ ਵਾਸਤੇ ਸੋ ਆਈ ਥਿੰਕ ਉਹ ਜਿਹੜੇ ਲਾਜ਼ ਲੀਗਲ ਚੇਂਜਸ ਉਹ ਵੀ ਬਹੁਤ ਜ਼ਰੂਰੀ ਸੀਗੇ ਅੱਜ ਕੱਲ੍ਹ ਹੁਣ ਸੋਚ ਲਓ ਜੇ ਲਾਅ ਵੀ ਚੇਂਜ ਹੋ ਗਈ ਐਕਸੈਸ ਟੂ ਇਨਫੋਰਮੇਸ਼ਨ ਵੀ ਹੋ ਜਾਵੇ unplanned pregnancies ਕਿੰਨੀਆਂ ਹੁੰਦੀਆਂ right and I think your listeners ਥੋੜ੍ਹਾ ਜਿਹਾ ਸਰਪ੍ਰਾਈਜ਼ ਹੋਣਗੇ ਸੁਣਨ ਨੂੰ ਜਿਹੜੇ in Canada today 40% of pregnancies are unintended so 40% ਜਿਹੜੀ pregnancies ਅਸੀਂ ਦੇਖਦੇ ਹਾਂ ਕਲੀਨਿਕ ਵਿੱਚ ਚਾਹੁੰਦੇ ਨਹੀਂ ਸੀਗੇ right and so ਕੋਈ ਤਾਂ ਕੋਈ ਨਹੀਂ ਇਟਸ ਅ ਹੈਪੀ ਸਰਪ੍ਰਾਈਜ਼ ਜੇ ਉਹ ਸੋਚੀ ਸੀ ਕੋਈ ਨਾ ਅਸੀਂ ਬੱਚਾ ਬਣਾਉਣਾ ਹੀ ਸੀਗਾ ਜੇ ਪਹਿਲਾਂ ਹੀ ਹੋ ਗਿਆ ਕੋਈ ਨਹੀਂ ਬਟ ਕੋਈ ਨੂੰ ਤਾਂ ਬਹੁਤ ਇਟ ਰੀਅਲੀ ਇਟ ਅਫੈਕਟਸ ਦੇਅਰ ਲਾਈਵਸ ਜਿਹੜੇ ਉਹ ਸੋਚਦੇ ਸੀ ਨਹੀਂ ਅਸੀਂ ਤਾਂ ਇਹ ਕੰਮ ਕਰਨਾ ਸੀ ਪਹਿਲਾਂ ਮੈਂ ਇਹ ਪੜ੍ਹਨਾ ਸੀਗਾ ਆਹ ਕਰਨਾ ਸੀਗਾ ਫਿਰ that can really shift things and so we can do better access to information and to ਜਿਹੜੀ procedures ਹੈਗੇ ਆ birth control ਵਾਸਤੇ ਜਿਸ ਤਰ੍ਹਾਂ ਦੇ ਆਪਾਂ ਕੈਨੇਡਾ ਵਾਈਡ ਟ੍ਰੈਂਡਸ ਵੇਖ ਰਹੇ ਹਾਂ ਵਿਦ ਵਧੀ ਹੋਈ ਏਜ ਜਦੋਂ ਆਪਾਂ ਬੱਚਾ ਕਰ ਰਹੇ ਹਾਂ ਇਹਦਾ ਅਸਰ ਵੀ ਹੈ ਹੈਲਥ ਕੇਅਰ ਦੇ ਉੱਤੇ ਸੋ ਅਸੀਂ ਕਹਿ ਸਕਦੇ ਯੂ ਕੈਨ ਵੇਟ ਜਿੱਦਾਂ ਜੇ ਹੁਣ ਤੁਸੀਂ ਹੋਰ ਚੀਜ਼ਾਂ ਕਰਨੀਆਂ ਫॉर ਆਪਦੀ ਜ਼ਿੰਦਗੀ ਦੇ ਵਿੱਚ ਬਟ ਡੋਂਟ ਵੇਟ ਟੂ ਲੌਂਗ ਕਿ ਸਾਨੂੰ ਪਤਾ ਫਰਟੀਲਿਟੀ ਵੀ ਡਿਕਲਾਈਨ ਹੋ ਜਾਂਦਾ ਏਜ ਦੇ ਹਿਸਾਬ ਨਾਲ ਸੋ ਪ੍ਰੋਬੇਬਲੀ ਅਬਾਊਟ ਏਜ 35 ਫਰਟੀਲਿਟੀ ਸਟਾਰਟਸ ਟੂ ਡਿਕਲਾਈਨ ਸਲੋਲੀ ਸੋ ਜੇ ਤੁਸੀਂ ਸੋਚਦੇ ਆ ਪਹਿਲਾਂ ਬੇਬੀ ਕਿਦੋਂ ਬਣਾਈਏ ਮੇਬੀ ਟਰਾਈ ਟੂ ਡੂ ਇਟ ਬਿਫੋਰ 35 if you can right not to say ਉਸ ਤੋਂ ਬਾਅਦ ਨਹੀਂ ਹੋ ਸਕਦਾ ਪਰ ਕਈ ਵਾਰੀ ਉਹ ਚਾਂਸਸ ਏਜ ਦੇ ਹਿਸਾਬ ਨਾਲ we know by age 40 ਕੱਟ ਜਾਂਦੇ ਆ 45 ਦੇ ਵਿੱਚ ਕੱਟ ਜਾਂਦੇ 50 ਤੱਕ ਤਾਂ ਕਈ ਵਾਰੀ ਪੂਰੇ ਕੱਟ ਜਾਂਦੇ ਆ ਰਾਈਟ ਸੋ ਇਹ ਵੀ ਸਾਵਧਾਨ ਰੱਖੋ ਜਦੋਂ ਤੁਸੀਂ ਆਪਦੀ ਫੈਮਿਲੀ ਪਲੈਨਿੰਗ ਕਰ ਰਹੇ ਹੋ ਬਿਲਕੁਲ ਠੀਕ ਹੈ ਇਸੇ ਕਰਕੇ ਹੀ ਮੈਂ ਪੜ੍ਹ ਰਹੀ ਸੀਗੀ ਕਿ ਕਈ ਜਣੇ ਆਪਣੇ ਫੀਮੇਲਸ ਐਗਸ ਫਰੀਜ਼ ਕਰਾਉਣਾ ਚਾਹੁੰਦੇ ਆ ਇਹ ਵੀ ਆਪਸ਼ਨ ਹੈਗਾ ਸੋ ਕਈ ਵਾਰੀ ਜੇ ਤੁਸੀਂ ਕੋਈ ਜਨਾਨੀ ਸੋਚਦੀ ਹੈ ਹਾਂ ਮੈਂ ਬੱਚੇ ਬਣਾਉਣੇ ਆ ਬਟ ਆਈ ਐਮ ਨਾਟ ਰੈਡੀ ਰਾਈਟ ਨਾਓ ਸੋ ਜਿਹੜਾ ਹੁਣ ਹੈਗਾ ਫਰਟੀਲਿਟੀ ਟਰੀਟਮੈਂਟਸ ਉਹਦੇ ਨਾਲ ਯੂ ਡੂ ਹੈਵ ਦੈਟ ਆਪਸ਼ਨ ਪੈਸੇ ਤਾਂ ਲੱਗਦੇ ਆ ਬਟ ਇਫ ਸਮਬਡੀ ਵਾਂਟਸ ਟੂ ਫਰੀਜ਼ देयर ਐਗਸ ਐਂਡ ਹੋਲਡ them because we know ਏਜ ਦੇ ਹਿਸਾਬ ਨਾਲ ਜਿਹੜੇ ਅੰਡੇ ਹੈਗੇ ਉਹ ਥੋੜ੍ਹੇ ਜਿਹੇ ਕੱਟ ਜਾਂਦੇ ਔਰ ਜਿਹੜੇ ਵਧੀਆ ਨਹੀਂ ਹੈਗੇ ਉਹ ਰਹਿ ਜਾਂਦੇ ਕੁਆਲਿਟੀ ਐਗਜ਼ੈਕਟਲੀ
ਸੋ ਇਸ ਕਰਕੇ ਉਹ ਯੰਗਰ ਏਜ ਦੇ ਵਿੱਚ ਆਪਣੇ ਐਗਸ ਫਰੀਜ਼ ਕਰਾਉਣਾ ਚਾਹੁੰਦੀ ਹੈ, ਪਰ ਉਹ ਕੋਈ ਇਹ ਸਿਸਟਮ ਸਸਤਾ ਨਹੀਂ ਹੈਗਾ, ਇਹ ਕਵਰਡ ਵੀ ਨਹੀਂ ਹੁੰਦਾ. It's not covered and it is expensive. ਮੈਨੂੰ ਪਤਾ ਵੀ ਨਹੀਂ ਕਿੰਨੇ ਪੈਸੇ ਹੈਗੇ ਆ, but we're talking thousands, right? Yes. ਹੁਣ ਜੀ ਅਸੀਂ ਆਪਣੀ ਫੈਮਿਲੀ ਪਲੈਨਿੰਗ ਸ਼ੁਰੂ ਕਰ ਰਹੇ ਹਾਂ, ਬੱਚਾ ਚਾਹੁੰਦੇ ਆ ਜਾਂ ਬੱਚਾ ਨਹੀਂ ਚਾਹੁੰਦੇ. ਕਈ ਵਾਰੀ ਇੱਕ ਬੱਚਾ ਕਰ ਲਿਆ, ਫਿਰ ਸਾਨੂੰ ਪੌਜ਼ ਚਾਹੀਦਾ ਹੁੰਦਾ. ਸੋ ਕੰਟਰਸੈਪਟਿਵਸ ਦੇ ਬਾਰੇ ਸਾਨੂੰ ਜ਼ਰੂਰ ਡਾਕਟਰ ਤੂਰ ਸਮਝਾਓ. ਪਹਿਲਾਂ ਤੁਸੀਂ ਸੋਚੋ, what are your reproductive goals? ਤੁਸੀਂ ਕੀ ਚਾਹੁੰਦੇ ਆ when it comes to ਜੇ ਬੱਚਾ ਬਣਾਉਣਾ ਕਿ ਨਹੀਂ ਬਣਾਉਣਾ? So ਦੋ ਸਵਾਲ ਪੁੱਛੋ, right? ਇੱਕ ਤਾਂ ਪੁੱਛੋ, when do I actually want to be pregnant? ਮੈਂ ਕਦੋਂ pregnancy ਚਾਹੁੰਦੀ ਆ, right? So that's a time, ਜੋ ਕਿੰਨੇ ਕਿੰਨੇ ਹੁਣ ਇਸ ਸਾਲ ਦੇ ਵਿੱਚ, 5 ਸਾਲ ਦੇ ਬਾਅਦ ਕਿੰਨੇ ਟਾਈਮ ਜਿਹੜਾ ਹੈਗਾ, right? ਜਿਹੜਾ second ਸਵਾਲ ਹੈਗਾ ਪੁੱਛੋ is how important is it for me not to be pregnant until then? So, ਥੋੜਾ ਲਾਈਫਸਟਾਈਲ ਕੀ ਆ, ਥੋੜਾ ਕਿੰਨਾ ਜ਼ਰੂਰੀ ਹੈਗਾ ਸਾਡਾ ਬੱਚਾ ਨਾ ਹੋਵੇ ਹੁਣੇ, right? Because those two questions will tell us what your reproductive goals are, right? ਕੋਈ ਜਨਾਨੀਆਂ ਤੇ ਕਹਿੰਦੀਆਂ ਅਸੀਂ ਬੱਚਾ ਬਣਾਉਣਾ ਸੀਗਾ ਇਸ ਸਾਲ ਦੇ ਵਿੱਚ, ਪਹਿਲਾਂ ਹੋ ਗਿਆ, ਕੋਈ ਵੱਡੀ ਗੱਲ ਨਹੀਂ ਗਈ, right? Those women ਜਿਹੜਾ contraceptive choices ਹੈਗਾ, they can choose methods that are shorter acting and ਜਿਹੜਾ effectiveness ਸ਼ਾਇਦ ਨਹੀਂ ਵਧੀਆ ਹੋਵੇ, because ਜੇ pregnancy ਹੋ ਵੀ ਜਾਣ, it will be okay for them. But majority of women, their studies have shown 80, 90, 95% of women, ਜੇ ਅਸੀਂ ਇਹ ਸਵਾਲ ਪੁੱਛੇ, ਇੱਕ ਤਾਂ ਕਹਿਣਗੇ at least 1 year or more. least ਸਾਲ ਤਾਂ ਹੈਗਾ, ਸ਼ਾਇਦ 2-3 ਸਾਲ 5 ਸਾਲ ਬਾਅਦ, ਔਰ ਸ਼ਾਇਦ ਜਦੋਂ ਅਸੀਂ ਕਹਿੰਦੇ ਹਾਂ ਅਸੀਂ ਤਾਂ ਬੱਚੇ ਸਾਡੇ ਪੂਰੇ ਹੋ ਗਏ, ਅਸੀਂ ਨਹੀਂ ਚਾਹੁੰਦੇ ਹੋਰ ਬੱਚੇ. And it would be very important for me not to be pregnant. I really, this is something that my lifestyle ਮੇਰਾ ਪੂਰਾ shift ਹੋਗਾ. I don't want to be pregnant right now. And ਜੇ ਉਹ ਜਨਾਨੀਆਂ ਹੈਗੀਆਂ, they're better suited for what we call long-acting forms of contraception. And ਉਹ ਹੁੰਦੇ ਆ, ਤੁਸੀਂ ਇੱਕ ਚੀਜ਼ ਇੱਕ ਵਾਰੀ ਕਰ ਲਓ, it gives you extended a time for pregnancy coverage. And ਜਦੋਂ ਤੁਸੀਂ ਤੁਹਾਨੂੰ ਹਰੇਕ ਦਿਨ ਨਹੀਂ ਕੁਛ ਕਰਨਾ ਪੈਂਦਾ, or ਹਰੇਕ ਟਾਈਮ ਜਦੋਂ ਤੁਸੀਂ ਸੈਕਸ ਕਰਦੇ ਕੁਛ ਕਰਨਾ ਨਹੀਂ ਪੈਂਦਾ, they're very, very effective. So they're over 99% effective. And so ਜੇ ਤੁਸੀਂ ਕਹਿੰਦੇ ਆ, I don't want to be pregnant for at least a year or more, and ਕਾਫੀ important pregnancy na hove, then you should really think about long-acting forms of contraception. And in Canada, we have 3 of those. So ek ta hega jira copper IUD hega, duja hega jiri dawai de naal IUD hega, and the third one jira thode saal ho gaye, it became available in Canada. It's called a subdermal implant. Nika ja dakka hega, and o skin de thale pa dinde a. And these are really good. Jere koi janani kendi main ਕਾਫੀ ਸਾਲ ਵਾਸਤੇ pregnancy ਨਹੀਂ ਚਾਹੁੰਦੀ, and it's very important because they're all over 99%. ਜਿਹੜੇ ਅਸੀਂ ਹੁਣ ਸੋਚ ਲਓ ਹੋਰ ਕੋਈ methods ਹੈਗੇ ਆ, like condoms, ਉਹਦੇ ਨਾਲ ਕਈ ਵਾਰੀ 30% failure rate ਹੋ ਸਕਦਾ, right? Birth control pills, we can see 12% failure rate. So ਜਿਹੜੀ all long actings ਹੈਗੇ ਆ, the failure rate is under 1%. ਜੀ ਰਿਸਕ ਹੈਗਾ, ਚਾਹੇ condoms ਹੈ ਜਾਂ pills ਹੈ, ਸੋ ਇਸ ਕਰਕੇ ਜਿਹੜੇ ਦੂਸਰੇ contraceptives ਹੈ, ਚਾਹੇ short term ਹੈ ਜਾਂ long term ਹੈ, ਉਹ females ਜਾਂ couples ਜਿਹੜੇ ਆ consider ਕਰ ਸਕਦੇ ਆ? Yeah, for sure. ਸਾਰੇ the options the ਬਥੇਰੇ ਹੈਗੇ ਆ. There's probably about 10 different options. But ਜਦੋਂ ਤੁਸੀਂ ਖਰੀਦਦੇ ਆ, think a little bit about your goals. What do you want this contraception to do for you, right? And how important is it? Because ਜੇ ਕੋਈ ਕਹਿੰਦਾ ਮੈਨੂੰ, I really don't want to get pregnant, ਮੈਂ ਹੁਣ ਸ਼ਾਇਦ ਪੜ੍ਹਾਈ ਕਰਦੀ ਆ, or I'm just getting established in my job, ਅਸੀਂ ਹੁਣ ਨਹੀਂ ਚਾਹੁੰਦੇ ਸਾਡਾ ਬੱਚਾ ਹੋਵੇ. And then you're using something like, let's say, condoms, right? And ਸਾਨੂੰ ਪਤਾ ਉਹਦਾ ਜਿਹੜਾ failure rate ਹੈਗਾ is about, 30% of women will get pregnant after a year. Right? And so maybe you're not comfortable with that method, right? So you have to pick method that will be better suited for your needs, right? And ਜੇ ਤੁਸੀਂ ਚਾਹੁੰਦੇ ਆ long-term very effective, then these long-acting forms of contraception would be better suited. ਉਹ ਤੁਹਾਨੂੰ ਵਧੀਆ ਰਹਿਣਗੇ. ਸੋ ਵੂਮਨ ਜਿਹੜੀਆਂ ਇਹ ਸੋਚਣ ਕਿ ਉਹਨਾਂ ਨੂੰ IUD ਜਿਹੜੀ ਆ ਉਹ ਲੈਣੀ, ਕਾਪਰ ਟੀ ਹੁੰਦੀ ਹੈ ਇੱਕ, ਹੈ ਨਾ? ਸੋ ਡਿਫਰੈਂਟ ਚੀਜ਼ਾਂ ਨੇ. ਕੀ ਇਹ ਆਪਣੇ ਫੈਮਿਲੀ ਡਾਕਟਰ ਦੇ ਨਾਲ ਗੱਲ ਕੀਤੀ ਜਾ ਸਕਦੀ ਹੈ ਜਾਂ ਸਪੈਸ਼ਲਿਸਟ ਨੂੰ ਮਿਲਿਆ ਜਾ ਸਕਦਾ ਹੈ? ਫੈਮਿਲੀ ਡਾਕਟਰ, ਜਿਹੜੇ ਬੇਸਿਕ ਇਨਫੋਰਮੇਸ਼ਨ ਦੇ ਤਾਂ ਸਕਦੇ ਆ, right? ਜੇ ਉਹ procedures ਜਿਹੜੇ ਆ 3 ਹੈਗੇ ਆ, ਥੋੜੇ ਜਿਹੇ procedures ਨਾਲ ਪੈਂਦੇ ਆ, right? So ਜਿਹੜੇ IUDs ਹੈਗੇ ਆ, ਉਹ ਬੱਚੇਦਾਨੀ ਚ ਪਾਣੇ ਪੈਂਦੇ ਆ. ਜਿਹੜਾ ਅਸੀਂ ਕਹਿੰਦੇ ਡੱਕਾ ਹੈਗਾ, ਉਹ ਸਕਿਨ ਦੇ ਵਿੱਚ ਥੱਲੇ ਪਾਣੇ ਆ. So maybe not all family doctors are comfortable with the procedure, but ਉਹ ਤੁਹਾਨੂੰ ਗਾਂ ਭੇਜ ਸਕਦੇ ਆ. So whether it's specialist or ਜਿਹੜਾ ਸਾਡੀ clinic ਹੈਗੀ ਆ, ਅਸੀਂ ਉੱਥੇ ਕਰ ਲੈਂਦੇ ਆ. And so general information ਤੁਸੀਂ ਲੈ ਸਕਦੇ ਆ, but access to procedure, you might have to go to a specialist. ਤੁਸੀਂ ਆਪਣੀ clinic ਦੇ ਬਾਰੇ ਵੀ ਦੱਸੋ ਕਿ ਉੱਥੇ ਇਹ procedures ਕਰ ਦਿੰਦੇ ਆ, ਹੈ ਨਾ? ਹਾਂਜੀ, yeah. So
it's the IUD in Northeast Women's Clinic. ਅਸੀਂ 2007 ਦੇ ਵਿੱਚ ਖੋਲਿਆ ਸੀਗਾ and ਉਸ ਟਾਈਮ ਤੇ ਮੈਨੂੰ ਪਤਾ ਸੀਗਾ ਜਿਹੜੀ ਜਨਾਨੀ ਹੈਗੀਆਂ ਉਹਨਾਂ ਦੇ ਕੋਲੇ ਜਗ੍ਹਾ ਨਹੀਂ ਸੀਗੀ ਜਾਣ ਨੂੰ for women's health issues, right? ਕਈ ਵਾਰੀ ਸੰਗਦੇ ਆ ਜੇ ਆਦਮੀ ਡਾਕਟਰ ਹੋਵੇ and ਕਈ ਵਾਰੀ ਜੇ ਪੰਜਾਬੀ ਚ ਨਹੀਂ ਗੱਲ ਕਰ ਸਕਦੇ it's hard to talk ਜਿਹੜੀ ਇੰਗਲਿਸ਼ ਦੇ ਵਿੱਚ ਇਹ ਗੱਲਾਂ ਨੂੰ so in 2007 ਅਸੀਂ ਸ਼ੁਰੂ ਕੀਤਾ ਸੀਗਾ and now we have ਜਿੱਦਾਂ ਸਾਡੇ ਕੋਲੇ 11 doctors ਹੈਗੇ ਆ different languages ਬੋਲਦੇ ਆ and I think we've seen over 100,000 women come through our clinic since 2007. Wow. And so ਜਿਹੜੀ procedures ਹੈਗੇ ਅਸੀਂ ਕਾਫੀ ਕਰਦੇ ਆ so we do them well and we do them quickly because ਅਸੀਂ both ਸਾਡੀ experience ਬਹੁਤ ਹੈਗੀ ਆ ਇਸ ਚੀਜ਼ਾਂ ਦੇ ਵਿੱਚ right ਦੇ ਨਾਲ ਇਸ ਵੇਲੇ ਫੋਨ ਲਾਈਨ ਤੇ ਨੇ लाइन 1 एरम हेलो से ये पूछना था कि मैंने 2 साल हो गया आईयूडी रखवाई हुई है ना जी तो उससे मेरा वेट जो है बहुत ज्यादा गेन हो रहा है तो डॉक्टर साहब से ये पूछना था कि कोई और चीज ऐसी है जिससे अगर वो इंजेक्शन हो या टैबलेट्स ऐसी कोई हो जिससे कोई साइड इफेक्ट ना हो ਜਿਹੜਾ weight gain ਹੈਗਾ ਇਹ ਤਾਂ ਸਾਰੀ ਸੋਚ ਲਓ ਹਿਸਟਰੀ ਦੇ ਵਿੱਚ ਜਦ ਜਨਾਨੀ ਕੋਈ ਦਵਾਈ ਲੈਂਦੇ ਆ ਪਹਿਲਾਂ ਤਾਂ ਪੁੱਛਣਗੇ ਸਾਡਾ weight gain ਹੋਗਾ ਇਸ ਦੇ ਨਾਲ ਰਾਈਟ ਸੋ ਜਿਹੜਾ weight gain ਹੈਗਾ ਓਵਰਆਲ ਥੋੜਾ ਜਿਹਾ ਕੰਪਲਿਕੇਟਡ ਪ੍ਰੋਸੈਸ ਹੈਗਾ ਕਈ ਵਾਰੀ ਏਦਾਂ ਨਹੀਂ ਕਹਿ ਸਕਦੇ ਇੱਕ ਚੀਜ਼ ਜਦੇ ਜ਼ਰੂਰੀ ਉਹ ਦੂਜੀ ਚੀਜ਼ ਕਰਦੀ ਹੈ but it's through other factors so ਜਿਹੜਾ oral birth control pills ਹੈਗੇ ਆ ਰਾਈਟ ਉਹ ਤਾਂ ਤੁਸੀਂ ਜਿਹੜੀ ਦਵਾਈ ਖਾਂਦੇ ਆ ਉਹ ਤਾਂ ਸਾਰੇ ਸਿਸਟਮ ਦੇ ਵਿੱਚ ਜਾਊਗਾ and ਕਈ ਵਾਰੀ appetite increase ਹੋ ਸਕਦਾ so sometimes we know ਜਿਹੜੇ birth control pills and all maybe 5-10 pounds ਜ਼ਿਆਦਾ ਨਹੀਂ ਗੇ but maybe a small amount of weight again this is long acting forms of contraception so ਇੱਕ ਤਾਂ ਜਿਹੜਾ ਹੈਗਾ IUD so ਜਿਹੜਾ caller ਪੁੱਛਦਾ ਸੀ that was the medicated IUD ਇੱਕ ਤਾਂ IUD ਹੈਗਾ ਜਿਹੜਾ copper T ਹੈਗਾ ਉਹਦੇ ਚ ਕੋਈ ਦਵਾਈ ਨਹੀਂ ਹੈਗੀ ਉਹ ਅਸੀਂ ਬੱਚੇਦਾਨੀ ਚ ਪਾ ਦਿੰਦੇ ਆ ਜਿਹੜੇ ਉਹ copper ions ਹੁੰਦੇ ਆ ਉਹ ਨਿਕਲ ਜਾਂਦੇ ਆ and they affect how ਜਿਹੜੇ ਆਦਮੀ ਦੇ sperm ਹੈਗੇ ਉਹ ਕਿੱਦਾਂ ਹਿਲਦੇ ਆ ਅੰਦਰ and ਫਿਰ ਉਹ ਇਕੱਠੇ ਨਹੀਂ ਹੋ ਸਕਦੇ ਜਿਹੜਾ ਅੰਡਾ ਹੈਗਾ ਉਹਦੇ ਨਾਲ right so that's how it prevents pregnancy and ਉਹਦੇ ਚ ਕੋਈ ਦਵਾਈ ਨਹੀਂ ਹੈਗੀ so ਜੇ ਕੋਈ ਜਨਾਨੀ ਸੋਚਦੀ ਹੈ ਮੈਂ ਚਾਹੁੰਦੇ ਮੈਨੂੰ ਕੋਈ ਹਾਰਮੋਨਸ ਕੋਈ ਦਵਾਈ ਦੀ ਲੋੜ ਨਹੀਂ ਗੀ sometimes copper IUD can be a good fit but ਉਹਦੇ ਜਿਹੜੇ side effects ਹੈਗੇ ਆ ਜਿਹਦੇ menses ਜਿਹਦਾ ਆਮ ਆਉਂਦੇ ਆ ਏਦਾਂ ਹੀ ਆਉਣਗੇ ਪਰ ਕਈ ਵਾਰੀ ਖੂਨ ਥੋੜਾ ਜ਼ਿਆਦਾ ਹੋ ਸਕਦਾ and cramping ਵੀ ਥੋੜੀ ਜ਼ਿਆਦਾ ਹੋ ਸਕਦੀ ਹੈ so ਜਿਹੜੀ ਜਨਾਨੀ ਕਹਿੰਦੀ ਹੈ ਮੇਰੇ menses ਜ਼ਿਆਦਾ ਖਰਾਬ ਨਹੀਂ ਗਏ it's pretty light ਜ਼ਿਆਦਾ pain ਨਹੀਂ ਹੁੰਦਾ ਉਹਨਾਂ ਦੇ ਵਾਸਤੇ ਸ਼ਾਇਦ copper T ਵਧੀਆ ਰਹੂਗਾ ਸਸਤਾ ਵੀ ਹੈਗਾ it's about $80 and ਉਹ ਕਈ ਵਾਰੀ 5 ਸਾਲ up to 12 years ਤੱਕ ਰੱਖ ਸਕਦੇ ਆ so it's very very cost effective but ਉਹਦੇ ਨਾਲ menses ਥੋੜੇ ਜਿਹੇ ਜ਼ਿਆਦਾ ਹੋ ਸਕਦੇ ਆ so ਜੇ ਕੋਈ ਜਨਾਨੀ ਕਹਿੰਦੀ ਆ ਮੇਰੇ menses ਤਾਂ ਪਹਿਲਾਂ ਹੀ already heavy ਹੈਗੇ ਆ ਜ਼ਿਆਦਾ ਦਰਦ ਹੁੰਦਾ ਅਸੀਂ ਜੇ copper T ਵਰਤਾਂਗੇ ਫਿਰ ਉਹ ਨਹੀਂ ਸਹੀ ਰਹਿਣਾ right so that would be not a good option ਉਹਨਾਂ ਨੂੰ ਤੁਸੀਂ medicated ਵਾਲੀ ਕਹੋਗੇ yeah so then we can talk about the medicated IUD so ਜਿਹੜਾ ਤੁਹਾਡਾ caller ਵੀ ਕਹਿੰਦਾ ਸੀ this is called Mirena or Kylina ਦੋ ਨਾਮਸ ਹੁੰਦੇ ਆ and ਇਹ ਜਿਹੜੀ IUDs ਹੈਗੇ ਦਵਾਈ ਹੈਗੀ ਆ ਉਹ ਫਿਰ ਅਸੀਂ ਬੱਚੇਦਾਨੀ ਚ ਪਾਉਂਦੇ ਆ and ਜੇ ਤੁਸੀਂ ਸੋਚ ਲਓ ਜੇ ਤੁਸੀਂ ਦਵਾਈ ਗੋਲੀ ਲੈ ਕੇ ਖਾਣੇ ਉਹ ਤਾਂ ਸਾਰਾ ਪਾਸੇ ਖੂਨ ਦੇ ਵਿੱਚ ਜਾਊਗਾ ਰਾਈਟ ਥਰੂ ਯਰ ਗਟ ਜੇ ਅਸੀਂ ਜਿਹੜੀ ਦਵਾਈ ਹੈਗੀ ਬੱਚੇਦਾਨੀ ਚ ਪਾਣੇ ਆ ਉਸ ਡਿਵਾਈਸ ਦੇ ਵਿੱਚ ਜਿਹੜਾ ਬੱਚੇਦਾਨੀ ਸੋਚੋ ਉਹ that one is not very leaky right ਉਹ ਬਣਾਇਆ ਹੋਇਆ ਬੇਬੀ ਨੂੰ ਪ੍ਰੋਟੈਕਟ ਕਰਨ ਨੂੰ and so ਜੇ ਅਸੀਂ ਦਵਾਈ ਉਹਦੇ ਚ ਪਾਣੇ ਆਮ ਤਾਂ ਉਹਦੇ ਚ ਹੀ ਰਹਿੰਦਾ right so very little gets into the bloodstream so ਅਸੀਂ ਆਮ ਤਾਂ ਕਹਿੰਦੇ ਉਹਦੇ ਨਾਲ side effects ਘੱਟ ਹੀ ਹੈਗੇ ਆ in the bloodstream so ਜਿਹੜੇ ਅਸੀਂ ਕਹਿੰਦੇ weight gain sometimes it's not directly related to the IUD ਸ਼ਾਇਦ ਹੋਰ ਕੋਈ ਫੈਕਟਰਸ ਸ਼ਾਇਦ ਹੋਣਗੇ but ਜੇ ਉਹ ਦਵਾਈ ਜਿਵੇਂ ਕਹਿੰਦੀ ਆ ਜੇ ਬੱਚੇਦਾਨੀ ਚ ਹੀ ਰਹਿੰਦਾ ਉਹ ਕਿੱਦਾਂ ਕੰਮ ਕਰਦਾ ਸੋ ਇੱਕ ਤਾਂ ਜਿਹੜਾ ਹੈਗਾ ਉਹ ਜਿਹੜੇ ਬੱਚੇਦਾਨੀ ਦਾ ਮੂੰਹ ਹੈਗਾ ਉੱਥੇ ਥੋੜਾ ਜਿਹਾ ਪਲੱਗ ਬਣ ਜਾਂਦਾ and it blocks ਜਿਹੜਾ ਆਦਮੀ ਦੇ sperm ਹੈਗੇ ਅੰਦਰ ਵੜਨ ਨੂੰ so that's how pregnancy is prevented but ਜਿਹੜੀ ਦਵਾਈ ਹੈਗੀ ਬੱਚੇਦਾਨੀ ਚ ਜਿਹੜਾ ਖੂਨ ਬਣਦਾ ਅੰਦਰ ਉਹ ਖੂਨ ਵੀ ਬਹੁਤ ਘੱਟ ਬਣਦਾ ਫਿਰ and ਜੇ ਖੂਨ ਘੱਟ ਬਣਦਾ ਅੰਦਰ ਫਿਰ ਨਿਕਲਦਾ ਵੀ ਘੱਟ ਹੀ ਆ and so ਇਹ IUD ਬਹੁਤ ਵਧੀਆ ਹੈਗਾ ਜੇ ਕੋਈ ਜਨਾਨੀ ਕਹਿੰਦੀ ਮੈਨੂੰ contraception ਦੀ ਵੀ ਲੋੜ ਆ but ਮੇਰੇ menses ਕਾਫੀ ਹੈਵੀ ਹੈਗੇ ਆ ਔਰ ਕੋਈ ਜਨਾਨੀ ਕਹਿੰਦੇ ਆ ਸ਼ਾਇਦ ਟਿਊਬਟਾਈਜ਼ ਆਲਰੇਡੀ ਹੋ ਗਈ but menses ਕਾਫੀ ਹੈਵੀ ਹੈਗੇ ਆ ਉਹ ਚਾਹੁੰਦੇ ਮੈਨੂੰ ਕੋਈ ਦਵਾਈ ਦੀ ਲੋੜ ਹੈ ਜਿਹੜੇ ਮੇਰੇ menses ਕਾਫੀ ਘੱਟ ਜਾਣਗੇ ਜਿਹੜੀ medicated IUD Mirena IUD ਉਹ ਕਾਫੀ ਵਧੀਆ ਰਹਿ ਸਕਦਾ because we know with that one ਜਿਹੜਾ ਖੂਨ ਹੈਗਾ ਉਹ ਘੱਟ ਜੂਗਾ anywhere from 80 to 97% right so very very significant reduction in bleeding so ਜੇ ਕੋਈ anyone has heavy menstrual
bleeding ਕਈ ਵਾਰੀ ਇਹ ਵੀ ਟ੍ਰੀਟਮੈਂਟ ਬਹੁਤ ਵਧੀਆ ਹੈ ਸਕਦਾ Okay. This one's a little bit more expensive. It's about $400 and it can last anywhere from 5 to 8 years. So ਤੁਸੀਂ ਇੱਕ ਵਾਰੀ ਪਾ ਦਿਓ ਫਿਰ ਤੁਹਾਨੂੰ 5-8 ਸਾਲ ਵਾਸਤੇ ਬੇਫਿਕਰੀ ਹੈਗੀ ਆ ਕੋਈ ਫਿਕਰ ਦੀ ਲੋੜ ਨਹੀਂ they're over 99% effective. ਇਹੀ ਕੁਐਸਚਨ ਸੀਗਾ ਕਿ ਕਿੰਨੀ ਕੁ ਦੇਰ ਲਈ ਮਰੈਨਾ ਜਿਹੜੀ ਆ ਉਹ ਗੁੱਡ ਆ ਵੀ ਕਿੰਨੇ ਕੁ ਸਾਲ ਕਢਾ ਜੂਗੀ Yeah, so ਜਦੋਂ Mirena ਜਦੋਂ ਪਹਿਲਾਂ ਆਈ ਸੀਗੀ it was in 2000 and ਉਸ time ਤੇ ਕੀ ਕਰਦੇ ਆ they do studies and ਉਹ ਦੇਖਦੇ ਸੀ pregnancy rate ਕਿੰਨਾ ਹੈਗਾ and so they measured year 1, 2, 3, 4, 5 ਪੰਜ ਤੱਕ ਸਾਲ ਤੱਕ ਉਹਨਾਂ ਨੇ ਸਟੱਡੀਜ਼ ਕੀਤੇ ਸੀਗੇ and ਕਹਿੰਦੇ ਸੀ it is 99.8% effective. So ਜਦੋਂ ਅਸੀਂ ਪਹਿਲਾਂ ਕਹਿੰਦੇ ਸੀ ਤੁਸੀਂ ਇਹ 5 ਸਾਲ ਵਾਸਤੇ ਰੱਖ ਸਕਦੇ ਆ for contraception. And so since then ਉਹ 2000 ਤੋਂ ਬਾਅਦ ਉਹਨਾਂ ਨੇ ਹੋਰ ਸਟੱਡੀਜ਼ ਕੀਤੀਆਂ and they found that year 6, 7 and 8 pregnancy rates ਵੀ ਬਹੁਤ ਵਧੀਆ protection ਮਿਲਦੀ ਹੈ ਹਜੇ ਵੀ 99.8%. So ਤਾਂ ਹੀ ਥੋੜੀ confusion ਹੁੰਦਾ Mirena ਦੇ ਨਾਲ specifically with the Mirena ਅਸੀਂ ਕਈ ਵਾਰੀ ਪਹਿਲਾਂ ਤਾਂ ਕਹਿੰਦੇ ਸੀ 5 ਸਾਲ ਹੁਣ ਅਸੀਂ ਕਹਿੰਦੇ 8 ਸਾਲ and ਕਈ ਵਾਰੀ ਔਰਤਾਂ ਨੂੰ ਥੋੜੀ confusion ਹੋ ਜਾਂਦੀ ਹੈ ਕੀ ਗੱਲ ਹੈਗੀ ਆ but ਅਸੀਂ ਕਹਿੰਦੇ check with your own doctor to make sure it is a Mirena but ਜੇ Mirena IUD ਹੈਗਾ and it's in good position it does protect pregnancy up to 8 years. So then you don't have to change it. ਜਦੋਂ ਅਸੀਂ change ਕਰਦੇ ਉਹ ਵੀ procedure ਹੈਗਾ ਥੋੜਾ ਜਿਹਾ ਦੁੱਖ ਵੀ ਲੱਗਦਾ ਫਿਰ ਉਹ ਵੀ ਤੁਹਾਨੂੰ ਕੱਟ often ਵੀ ਤੁਹਾਨੂੰ ਕਰਨਾ ਪਊਗਾ so you can just do it every 8 years. Right. ਇਹ ਤਾਂ copper IUD and ਅਸੀਂ medicated IUD ਦੀ ਗੱਲ ਕੀਤੀ ਜਿਹੜਾ third ਹੈ that's a different one and a new one for all of us subdermal implant. ਇਹ ਕਿੰਨੀ ਦੇਰ ਲਈ ਠੀਕ ਰਹਿੰਦਾ ਹੈ ਜੇਕਰ ਤੁਸੀਂ pregnancy prevent ਕਰਨਾ ਚਾਹੁੰਦੇ ਹੋ Yeah. So ਇਹ Canada ਦੇ ਵਿੱਚ ਆਇਆ ਸੀ in 2020 so it's only been a few years but worldwide ਵੀ ਵਰਤੇ ਸੀਗੇ it was just Health Canada ਜਿਹੜੀ approval ਸੀਗਾ ਥੋੜਾ ਜਿਹਾ time ਲੱਗਿਆ ਸੀਗਾ but ਇਹ ਹੈਗਾ ਨਿੱਕਾ ਜਿਹਾ ਡੱਕਾ it's about the size of a matchstick and ਉਹ ਅਸੀਂ skin ਦੇ ਵਿੱਚ ਬਾਂਹ ਦੇ ਵਿੱਚ just underneath the skin ਦੇ ਵਿੱਚ ਪਾ ਦਿੰਦੇ ਆ so this ਤਾਂ ਨੀਗਾ but you can feel it and this one ਇਹ at least 3 years birth control and it's 99.95 so very very effective. ਇਹਦੇ ਚ ਦਵਾਈ ਹੈਗੀ ਆ just ਇੱਕ type of hormone. So ਜਿਹੜੇ birth control pills ਹੈਗੇ ਆ ਉਹ ਦੋ hormones ਹੁੰਦੇ ਆ there's estrogen and progesterone and ਇਹਦੇ ਵਿੱਚ ਇੱਕ ਹੀ ਆ ਜਿਹੜਾ progesterone and ਉਹ ਹੌਲੀ ਹੌਲੀ ਖੂਨ ਦੇ ਵਿੱਚ ਜਾਂਦਾ it stops ovulation so ਜਿਹੜਾ ਜਨਾਨੀ ਦਾ ਅੰਡਾ ਹੈਗਾ ਉਹ ਨਿਕਲਦਾ ਨਹੀਂਗਾ and so that's how pregnancy is prevented and ਇਹਦੇ ਨਾਲ side effects ਵੀ ਹੈਗੇ ਆ ਅਸੀਂ ਕਹਿੰਦੇ ਜੇ ਹੁਣ ਖੂਨ ਦੇ ਵਿੱਚ ਜਾਊਗਾ ਦਵਾਈ there can be some side effects ਇੱਕ ਤਾਂ ਹੈਗਾ irregular bleeding so ਜਿਹੜਾ ਸ਼ਾਇਦ ਜ਼ਿਆਦਾ ਦਿਨ ਵਾਸਤੇ ਖੂਨ ਆਂਦਾ ਆਮ ਤਾਂ ਜ਼ਿਆਦਾ ਨਹੀਂਗਾ ਪਰ ਥੋੜਾ ਸ਼ਾਇਦ 2 ਹਫ਼ਤੇ ਵਾਸਤੇ ਏਦਾਂ ਚੱਲਦਾ ਰਹਿੰਦਾ right ਨਿੱਕਾ ਜਿਹਾ and ਸਾਨੂੰ ਪਤਾ 3-6 ਮਹੀਨੇ ਬਾਅਦ ਇਹ ਕਾਫੀ ਠੀਕ ਹੋ ਜਾਂਦਾ right and so most women ਜਿਹੜਾ ਅਸੀਂ ਕਹਿੰਦੇ at least 75% of women cut bleeding cut time ਵਾਸਤੇ ਆਊਗਾ so less bleeding less often but ਜਿਹੜੇ 25% women ਹੈਗੇ ਉਹਨਾਂ ਨੂੰ ਕਈ ਵਾਰੀ ਲਗਾਤਾਰ ਖੂਨ ਆਂਦਾ ਰਹਿੰਦਾ but we know ਉਹ ਵੀ 3-6 ਮਹੀਨੇ ਬਾਅਦ ਵੀ ਠੀਕ ਹੋ ਸਕਦੇ ਆ and this one is about $300 and ਇਹ ਵੀ ਵਧੀਆ ਜੇ ਕੋਈ ਜਨਾਨੀ ਕਹਿੰਦੀ ਮੈਂ ਬੱਚੇਦਾਨੀ ਚ ਨਹੀਂ ਪਾਣਾ ਮੈਨੂੰ ਡਰ ਲੱਗਦਾ ਸ਼ਾਇਦ ਦਰਦ ਹੋਊਗਾ this one's a little bit simpler ਅਸੀਂ ਬਾਂਹ ਦੇ ਵਿੱਚ ਪਾ ਸਕਦੇ ਆ or ਕਈ ਵਾਰੀ ਕੋਈ ਜਨਾਨੀ ਕੋਲੇ ਕੋਈ reason ਹੈਗਾ ਸ਼ਾਇਦ ਉਹ ਬੱਚੇਦਾਨੀ ਕੋਈ fibroid ਹੈਗਾ ਕੋਈ ਗੱਲ ਹੈਗੀ ਅਸੀਂ ਉਹਦੇ ਚ ਨਹੀਂ ਪਾ ਸਕਦੇ then this is another really good option as well. Okay. ਇਹੀ ਜਦੋਂ ਅਸੀਂ ਸਮਝਣ ਦੀ ਕੋਸ਼ਿਸ਼ ਕਰੀਏ ਕਿ ਨਾ ਬਰਥ ਕੰਟਰੋਲ ਅਸੀਂ ਹਰ ਇੱਕ ਮੈਥਡ ਨੂੰ ਸਮਝਣ ਦੀ ਕੋਸ਼ਿਸ਼ ਕੀਤੀ ਬਹੁਤ ਸਾਰੀਆਂ ਫੀਮੇਲਸ ਐਜ਼ ਯੂ ਸੈਡ ਆਪਾਂ ਵੇਟ ਗੇਨ ਦੀ ਗੱਲ ਕੀਤੀ ਸੀ ਉਸ ਤੋਂ ਇਲਾਵਾ ਕੁਝ ਹੋਰ ਜੇ ਸਾਈਡ ਇਫੈਕਟਸ ਹੋਣ ਜਿੱਦਾਂ ਮੂਡ ਦੇ ਵਿੱਚ ਚੇਂਜਸ ਜਿਹੜੀਆਂ ਅਸੀਂ ਇੱਦਾਂ ਦੀਆਂ ਮੈਥਡਸ ਅਡੋਪਟ ਕਰਦੇ ਹਾਂ ਉਹਦੇ ਨਾਲ ਕੀ ਫਰਕ ਪੈਂਦਾ ਆ ਬੋਡੀ ਨੂੰ Yeah, so ਇੱਕ ਤਾਂ ਤੁਸੀਂ ਸੋਚੋ ਜਿਹੜੀ ਜਨਾਨੀ ਦੀ ਬਾਡੀ ਹੈਗੀ ਆ ਲਾਈਕ ਜਿਹੜੇ ਹਾਰਮੋਨਸ ਹੈਗੇ ਆ ਜਦੋਂ ਅਸੀਂ ਹਰੇਕ ਮਹੀਨਾ ਥੋੜੀ ਬਾਡੀ ਤਿਆਰੀ ਕਰਦੀ ਹੈ ਪ੍ਰੈਗਨੈਂਸੀ ਵਾਸਤੇ ਸ਼ਾਇਦ ਪ੍ਰੈਗਨੈਂਸੀ ਹੋਵੇ ਰਾਈਟ ਸੋ ਆਂਡਾ ਬਣਦਾ ਸੋ there's like ਜਿਹੜੇ ਬ੍ਰੇਨ ਤੋਂ ਹਾਰਮੋਨਸ ਚੱਲਦੇ ਆ ਉਹ ਸਟਿਮੂਲੇਟ ਕਰਦੇ ਜਿਹੜੇ ਓਵਰੀਜ਼ ਹੈਗੇ ਆ ਉਹਦੇ ਨਾਲ ਜਿਹੜਾ ਅੰਡਾ ਤਿਆਰ ਹੋ ਜਾਂਦਾ ਐਂਡ ਜਿਹੜੇ ਬੱਚੇਦਾਨੀ ਉਹ ਜਿਹੜਾ ਖੂਨ ਬਣਦਾ ਪ੍ਰੈਗਨੈਂਸੀ ਤਿਆਰ ਵਾਸਤੇ ਰਾਈਟ ਸੋ ਜੇ ਉਹ ਜਿਹੜਾ ਅੰਡਾ ਹੈਗਾ ਜੇ ਫਰਟੀਲਾਈਜ਼ ਹੋ ਜਾਵੇ ਖੂਨ ਜਾ ਕੇ ਬਹਿ ਜਾਂਦਾ ਐਂਡ ਸੋ ਮੈਂਸਿਸ ਨਹੀਂ ਆਉਂਦੇ ਪ੍ਰੈਗਨੈਂਸੀ ਚੱਲਦੀ ਆ ਰਾਈਟ ਜੇ ਉਸ ਮਹੀਨੇ ਪ੍ਰੈਗਨੈਂਸੀ ਨਹੀਂ ਹੋਈ ਫਿਰ ਕੀ ਹੁੰਦਾ ਜਿਹੜਾ ਖੂਨ ਹੈਗਾ ਬਾਡੀ ਸੋਚਦੀ ਹੈ ਹੁਣ ਖੂਨ ਤਾਂ ਲੋੜ ਨਹੀਂ ਗੀ ਖੂਨ ਨਿਕਲ ਜਾਂਦਾ ਮੈਂਸਿਸ ਆ ਜਾਂਦੇ ਫਿਰ
ਅਗਲੇ ਮਹੀਨੇ ਤਿਆਰੀ ਹੁੰਦੀ ਹੈ ਪ੍ਰੈਗਨੈਂਸੀ ਵਾਸਤੇ ਐਂਡ ਸੋ ਜਿਹੜੀ ਵੂਮਨ ਦੀ ਬਾਡੀ ਹੈਗੀ ਆ ਕਾਫੀ ਚੀਜ਼ਾਂ ਹਰੇਕ ਮਹੀਨੇ ਲਾਈਕ ਲੋਟਸ ਆਫ ਚੇਂਜਸ ਜਿਹੜੇ ਹਾਰਮੋਨ ਚੇਂਜਸ ਹੁੰਦੇ ਆ ਰਾਈਟ ਐਂਡ ਉਹ ਜਨਾਨੀਆਂ ਨੋਟ ਵੀ ਕਰ ਸਕਦੀਆਂ ਕਿ ਐਵਰੀ ਯੂ ਨੋ ਮੈਂਸੈਸ ਆਉਣ ਤੋਂ ਪਹਿਲਾਂ ਮੇਬੀ ਯੂ ਫੀਲ ਹੈਡੇਕਸ ਬਲੋਟਿੰਗ ਕਿ ਐਵਰੀ ਕਬਜੀ ਹੋ ਜਾਂਦੀ ਆ ਕਿ ਐਵਰੀ ਥੋੜਾ ਜਿਹਾ ਗੁੱਸਾ ਚੜਦਾ ਜਾਵੇ ਰਾਈਟ ਸੋ ਇਹ ਸਭ ਚੀਜ਼ਾਂ ਹੈਗੀਆਂ ਐਂਡ ਇਟਸ ਓਕੇ ਆਈ ਥਿੰਕ ਸਾਨੂੰ ਸੋਚਣਾ ਪੈਂਦਾ this is how our body is and you know ਜਦੋਂ ਤੁਹਾਨੂੰ ਉਸ ਟਾਈਮ ਹੁੰਦਾ ਤੁਸੀਂ try to take as much rest as you can ਜਦੋਂ ਤੁਹਾਨੂੰ ਲੋੜ ਹੈਗੀ ਆ because you really want to honor those processes ਜਿਹੜੇ ਤੁਹਾਡੀ ਬਾਡੀ ਦੇ ਵਿੱਚ ਚੱਲਦੇ ਆ that's right and so ਜਿਹੜੀ ਕੋਈ ਹੁਣ ਦਵਾਈ ਅਸੀਂ ਵਰਤਦੇ ਆ ਇਸ ਚੀਜ਼ ਵਾਸਤੇ ਸੇਮ ਚੀਜ਼ ਜੇ ਹੁਣ ਉਹ ਅਸੀਂ ਕਹਿੰਦੇ ਹਾਰਮੋਨਸ ਤੁਹਾਡੀ ਬਾਡੀ ਆਪੀ ਬਣਾਉਂਦੀ ਆ ਜੇ ਅਸੀਂ ਹੁਣ ਹੋਰ ਹਾਰਮੋਨਸ ਐਡ ਕਰੀਏ obviously those things can happen even more sometimes and so ਜਿਹੜਾ ਮੈਂ ਗੱਲ ਕਰਦੀ ਸੀ ਜਿਹੜੀ ਉਹ 1960 ਦੇ ਵਿੱਚ birth control pill ਆਇਆ ਸੀਗਾ ਉਹ ਟਾਈਮ ਤੇ ਬਹੁਤ ਵਧੀਆ ਗੱਲ ਸੀਗੀ but ਜਿਹੜੇ ਹੁਣ ਕਿੰਨੇ ਹੁਣ ਸਾਲ ਹੋ ਗਏ ਜਨਾਨੀਆਂ ਲੈਂਦੀਆਂ and ਕਹਿੰਦੀਆਂ maybe I don't like ਜਿਹੜੇ ਹਾਰਮੋਨਸ ਸਾਡੇ ਪੂਰੇ ਸਿਸਟਮ ਦੇ ਵਿੱਚ ਚੱਲਦੇ ਆ because it affects everything in my body ਸਹੀ ਗੱਲ and so ਜਿਹੜੀ innovations ਹੈਗੇ ਆ birth control pill ਤੋਂ ਬਾਅਦ these are the ones that ਅਸੀਂ ਅੱਜ ਗੱਲ ਕੀਤੇ ਸੀਗੇ so one is ਜਦੋਂ ਮੈਂ ਕਹਿੰਦੀ ਸੀ copper T ਜਮਾ ਨਹੀਂ hormones ਹੈਗੇ so this is a really good option ਜਿਹੜਾ ਕੋਈ ਸੋਚਦਾ ਮੈਨੂੰ ਕੋਈ ਦਵਾਈ ਦੀ ਲੋੜ ਨਹੀਂ ਗੀ ਜਿਹੜਾ ਉਹ medicated IUD ਉਹ ਸੀ ਕਿਨੇ ਦਵਾਈ ਜ਼ਿਆਦਾ ਬੱਚੇਦਾਨੀ ਚ ਰਹਿੰਦੀ ਆ so it doesn't really go into the bloodstream so ਉਹ ਵੀ ਵਧੀਆ ਉਸ ਵਾਸਤੇ and ਜਿਹੜਾ subdermal implant ਦੀ ਗੱਲ ਕਰਦੇ ਹਾਂ this hormone ਜਿਹੜੀ ਹੈਗੀ ਇੱਕ ਤਾਂ ਹੈਗਾ ਇੱਕ ਹੀ hormone but ਜਿਹੜਾ ਉਹ ਖੂਨ ਦੇ ਵਿੱਚ blood levels ਮਿਲਦੇ ਉਹ ਵੀ ਥੋੜਾ ਜਿਹਾ ਘੱਟ ਹੀ ਆ when we compare to a birth control pill so ਇੱਕ ਤਾਂ ਚੀਜ਼ ਤੁਸੀਂ ਸੋਚੋ you know ਕਈ ਵਾਰੀ ਕੋਈ situation ਹੋ ਸਕਦਾ where you don't need to have treatment ਸ਼ਾਇਦ ਸੋਚ ਲਓ diabetes ਸ਼ਾਇਦ ਤੁਸੀਂ just diet exercise ਨਾਲ ਤੁਸੀਂ ਥੋੜਾ ਜਿਹਾ ਆਪਦਾ maintain ਕਰ ਸਕਦੇ ਆ right but ਜਿਹੜੀ birth control ਹੈਗੀ ਆ ਤੁਹਾਨੂੰ ਕੁਛ ਤਰੀਕਾ ਤਾਂ ਕਰਨਾ ਹੀ ਪੈਣਾ because ਸਾਨੂੰ ਪਤਾ ਜੇ ਤੁਸੀਂ ਕੁਛ ਨਾ ਕਰੋ 85% chance ਤੁਹਾਨੂੰ pregnancy ਹੋ ਹੀ ਜਾਣੀ ਆ ਸਾਲ ਦੇ ਵਿੱਚ ਔਰ ਉਹ ਵੀ ਕਈ ਵਾਰੀ ਪਤਾ ਨਹੀਂ ਹੁੰਦਾ unplanned pregnancy ਹੋ ਜਾਂਦੀ ਹੈ and then you feel ਕਿ ਇਹ ਕਿਉਂ ਹੋ ਗਿਆ and sometimes people repent Yeah, like ਜਿਹੜੀ ਹੁਣ unplanned pregnancy ਇੱਕ ਤਾਂ ਥੋੜੇ plans ਸੋਚ ਲਓ ਉਹ you know ਥੋੜੇ ਜਿਹੇ ਖਰਾਬ ਹੋ ਗਏ but it's also ਜਿਹੜੀ process ਹੈਗੀ ਤੁਹਾਡੀ body ਦੇ ਵਿੱਚ right that's ਉਹ ਜਿਹੜੀ pregnancy ਚੱਲਦੀ ਹੈ that's a very big process ਜਨਾਨੀ ਵਾਸਤੇ and it's a big emotional process too right ਜਿਹੜਾ ਅਸੀਂ ਸੋਚਦੇ ਹਾਂ ਜੇ ਅਸੀਂ ਹੁਣ ਫੈਸਲਾ ਕਰਨਾ ਹੁਣ ਬੱਚਾ ਰੱਖੀਏ ਨਹੀਂ ਰੱਖੀਏ ਕੀ ਕਰੀਏ that's a lot of emotional investment and you know ਜਿਹੜਾ ਉਹ ਵੀ you feel sometimes guilty, you feel bad, all these things, right? Yeah. And although we cost hega, right? ਸਾਨੂੰ ਸੋਚਣਾ ਹੀ ਪੈਣਾ, right? So ਤਾਂ ਤੇ ਅਸੀਂ ਕਹਿੰਦੇ ਤੁਸੀਂ ਪਹਿਲਾਂ ਜੇ information ਲੈ ਲਓ and ਪਹਿਲਾਂ ਤੁਸੀਂ ਸੋਚੋ ਮੈਂ ਕੀ ਚਾਹੁੰਦੀ ਆਪਦੀ my life ਵਾਸਤੇ, right? ਕਿੱਦਾਂ ਬੱਚੇ ਹੋਣੇ ਚਾਹੀਦੇ ਕਿੱਦਾਂ how would I like to plan my family? And ਇਹ ਵੀ ਸੋਚ ਲਓ ਜਿਹੜੀ ਅੱਜ ਦੀ generation women ਅਸੀਂ ਕਰ ਸਕਦੇ ਹਾਂ ਪਹਿਲਾਂ generations ਕੋਲ ਇਹ ਚੀਜ਼ ਨਹੀਂ ਸੀਗੀ right they couldn't plan their families pregnancy ਹੋਈ ਜਾਂਦੀ ਸੀ it just happened and ਹੁਣ we can choose when it happens and so when we can choose that for ਅਸੀਂ ਹੋਰ ਵੀ ਚੀਜ਼ਾਂ ਸੋਚ ਸਕਦੇ ਹਾਂ ਅਸੀਂ ਹੁਣ ਸਕੂਲ ਕਰਨਾ ਕਰਨਾ ਉਹ ਵੀ so not to say motherhood isn't important for a lot of women but ਜਿਹੜੀ ਹੋਰ ਵੀ ਜਿਹੜੀ dreams ਹੈਗੀਆਂ ਉਹ ਵੀ ਸੋਚ ਸਕਦੇ ਆ so I think that's really important and so you do have to do something so ਕਈ ਵਾਰੀ ਅਸੀਂ ਕਹਿੰਦੇ ਹਾਂ side effects but if you don't do something then the pregnancy is the side effect right ਉਹ ਵੀ ਕਾਫੀ ਖਤਰਨਾਕ ਆ right so ਉਹ ਵੀ ਤੁਹਾਨੂੰ ਸੋਚਣਾ ਪੈਂਦਾ ਇਹਨਾਂ ਮੈਥਡਸ ਦੇ ਫਿਰ ਐਡਿਡ ਬੈਨੀਫਿਟਸ ਹੋ ਗਏ ਨਾ ਹਾਂਜੀ ਮੈਂ ਤੁਹਾਡੀ ਬੋਡੀ ਨੂੰ ਕਿਸ ਹੱਦ ਤੱਕ ਪ੍ਰੋਟੈਕਟਡ ਵੀ ਰੱਖਦਾ ਗੋਲੀਆਂ ਦੇ ਮੁਕਾਬਲੇ ਜਾਂ ਹੋਰ ਨਾ ਚੀਜ਼ਾਂ ਦੇ ਮੁਕਾਬਲੇ ਪਰ ਐਡਿਡ ਬੈਨੀਫਿਟਸ ਹੈ ਇਹਨਾਂ ਦੇ ਕਾਫੀ ਸੋ ਇੱਕ ਤਾਂ ਅਸੀਂ ਕਹਿੰਦੇ ਜਿਹੜਾ ਅਸੀਂ ਕਹਿੰਦੇ moods ਅਸੀਂ ਕਹਿੰਦੇ you know this PMS ਜਿਹੜੀ changes ਹੈਗੇ ਕਿ ਵੀ ਉਹਦੇ ਨਾਲ ਵੀ treatment we could help ਜਿਹੜੀ ਉਹ hormones ਹੈਗੇ they could be the same dose every day as opposed to ਜਿਹੜੇ ਉੱਪਰ ਥੱਲੇ ਜਾਂਦੇ ਆ right so sometimes even just for moods it can actually help but ਜਿਹੜੇ ਹੋਰ ਵੀ ਚੀਜ਼ਾਂ ਹੈਗੀਆਂ ਅਸੀਂ ਕਹਿੰਦੇ like heavy menstrual bleeding ਜਦੋਂ you know ਖੂਨ menses ਨਾਲ ਬਹੁਤ ਜ਼ਿਆਦਾ ਹੁੰਦਾ right and this is actually very common for women and women ਕਈ ਵਾਰੀ ਅਸੀਂ ਗੱਲ ਨਹੀਂ ਕਰਦੇ ਅਸੀਂ ਸੋਚਦੇ ਹਾਂ ਮੇਰਾ ਖੂਨ ਇੰਨਾ heavy ਹੈਗਾ ਸਾਰਿਆਂ ਦਾ ਇੰਨਾ ਹੀ ਹੁੰਦਾ right and ਕਈ ਵਾਰੀ ਜਦੋਂ ਮੇਰੇ ਕੋਲ ਆਉਂਦੀਆਂ ਜਨਾਨੀਆਂ ਕਹਿੰਦੀਆਂ
ਮੈਂ ਹੁਣ ਸਾਰਾ ਮੇਰੀ ਲਾਈਫ ਪਲਾਨ ਕਰਦੀ ਹਾਂ ਜਦੋਂ ਮੇਰੇ ਮੈਂਸਿਸ ਆਉਣ ਮੈਨੂੰ ਪਤਾ ਉਹ ਜਿਹੜੇ 3 4 5 ਦਿਨ ਹੈਗੇ ਮੈਂ ਕੁਝ ਕਰ ਨਹੀਂ ਸਕਦੀ ਮੈਂ ਬਾਹਰ ਨਹੀਂ ਜਾ ਸਕਦੀ ਕੰਮ ਵੀ ਔਖਾ ਹੋ ਜਾਂਦਾ ਉਸ ਟਾਈਮ ਤੇ ਕਈ ਵਾਰੀ 1-2 ਦਿਨ ਮਿਸ ਵੀ ਹੋ ਜਾਂਦੇ ਆ ਕਈ ਵਾਰੀ ਜਿਹੜੀ ਟਰੈਵਲ ਪਲਾਨਿੰਗ ਕਰਦੇ ਕਹਿੰਦੇ ਵਿਆਹ ਹੈਗਾ ਜੀ ਕਰਦਾ ਜਾਣ ਨੂੰ ਪਰ ਜਾ ਨਹੀਂ ਸਕਦੀ ਬਿਕਾਜ਼ ਮੇਰਾ ਖੂਨ ਬਹੁਤ ਜ਼ਿਆਦਾ ਹੈਵੀ ਆ ਸੋ ਇਟ ਸ਼ੁਡਨਟ ਬੀ that heavy that's affecting your function right so ਉਹ ਵੀ ਤੁਹਾਨੂੰ ਸੋਚਣਾ ਪੈਂਦਾ if it's keeping you away from the things you want to do ਜਿਹੜਾ ਥੋੜਾ ਕੰਮ ਹੈਗਾ or ਜਿਹੜੇ ਥੋੜੀ ਖੁਸ਼ੀ ਵਾਸਤੇ ਚੀਜ਼ਾਂ ਹੈਗੀਆਂ that you can actually get treated for. And so ਜਿਹੜੀ our treatments ਹੈਗੇ it help quite a bit ਜਿਹੜੀ heavy menstrual bleeding ਵਾਸਤੇ ਵੀ but ਕਈ ਵਾਰੀ ਕੋਈ ਜਨਾਨੀ ਕੋਲ pain ਵੀ ਕਾਫੀ ਹੋ ਜਾਂਦਾ ਦਰਦ ਵੀ ਬਹੁਤ ਹੁੰਦਾ menses ਨਾਲ ਇਹ ਵੀ treatments ਉਸ ਵਾਸਤੇ ਵੀ help ਕਰ ਸਕਦੇ ਆ so it can help to treat not just contraception but ਹੋਰ ਵੀ ਜਿਹੜੀ ਗਾਂ ਵੀ medical conditions ਹੈਗੇ ਆ endometriosis fibroids ਉਹਦੇ ਨਾਲ ਵੀ ਇਹੀ treatment ਕਈ ਵਾਰੀ ਬਹੁਤ ਵਧੀਆ ਰਹਿ ਸਕਦੇ ਆ ਡਾਕਟਰ ਤੂਰ ਫਾਈਨਲੀ ਤੁਸੀਂ ਕੀ ਕਹਿਣਾ ਚਾਹੋਗੇ ਇੱਕ ਤਾਂ ਤੁਸੀਂ I think it's really good to plan your lives and ਜਿਹੜਾ ਮੈਂ ਕਹਿ ਸਕਦੀ ਹਾਂ ਜਿਹੜੇ you know young girls out there ਤੁਸੀਂ you know focus on creating a life that you love right ਜਿਹੜੀ ਜਨਾਨੀ ਨੂੰ ਕਹਿ ਸਕਦੇ ਹਾਂ right and part of that is going to include sometimes motherhood and ਬੱਚੇ right and ਉਹ ਵੀ ਤੁਸੀਂ plan ਕਰ ਲਓ ਤੁਸੀਂ ਸੋਚ ਲਓ ਹਨਾ ਸਾਨੂੰ ਕਿਦੋਂ ਵਧੀਆ ਰਹੂਗਾ ਜਦੋਂ ਤੁਸੀਂ ਏਦਾਂ ਕਰ ਸਕਦੇ ਹਾਂ then you feel more in control you feel happier and ਜਿਹੜੇ ਬੱਚੇ ਵੀ ਹੈਗੇ you can you know devote and give more of yourself to them right and so ਜਿਹੜਾ ਕਈ ਵਾਰੀ ਹੁੰਦਾ just life ਦੇ ਵਿੱਚ ਚੀਜ਼ਾਂ ਹੁੰਦੀਆਂ ਮੈਨੂੰ I don't get to choose pregnancy ਹੋ ਜਾਂਦੀ I don't get to choose ਇਹ ਵੀ ਚੀਜ਼ਾਂ ਤੁਸੀਂ choose ਕਰ ਸਕਦੇ ਹਾਂ and if you can choose that ਫਿਰ ਤਾਂ ਗਾਂ ਤੁਸੀਂ ਹੋਰ ਵੀ ਕਾਫੀ ਕੁਝ choose ਕਰ ਸਕਦੇ ਹਾਂ right and that's the biggest difference from women ਜਿਹੜੀ ਅੱਜ ਕੱਲ੍ਹ ਜਿਹੜੇ ਅਸੀਂ ਗਾਂ ਸੋਚਦੇ ਜਿਹੜੇ ਹੁਣ ਜਿਹੜੀ ਸਟਰਗਲ ਸਾਡੀ ਸੀਗੀਆਂ ਜਿਹੜੀ ਮਾਵਾਂ ਦੀ ਸੀਗੀਆਂ ਸਾਡੀ ਨਾਨੀਆਂ ਦੇ ਸੀਗੀਆਂ ਦਾਦੀਆਂ ਦੇ ਸੀਗੀਆਂ struggles you know this is the first generation of women ਜਿਹੜੇ ਅਸੀਂ ਆਪਦੀਆਂ ਵੀ ਸੋਚ ਸਕਦੇ ਹਾਂ what do we want to do in our life right and so take advantage ਜਿਹੜੇ ਸਾਰੇ modern technologies ਹੈਗੇ ਆ innovations so that you can live the life that you want ਬਿਲਕੁਲ ਸਹੀ ਗੱਲ ਹੈ on that note ਫਿਰ ਲੈਣੇ ਆ ਗਿਆ thank you so much Dr. Tur thank you